ਸੂਬੇ ਵਿੱਚ ਲਗਾਤਾਰ ਵੱਧ ਰਹੇ ਕੋਰੋਨਾ ਮਹਾਮਾਰੀ ਦੇ ਮਾਮਲਿਆਂ ਨੂੰ ਲੈ ਕੇ ਵੈਕਸੀਨ ਅਤੇ ਆਕਸੀਜਨ ਦੀ ਘਾਟ ਦੀਆਂ ਲਗਾਤਾਰ ਖਬਰਾਂ ਆ ਰਹੀਆਂ ਨੇ। ਇਸ ਨੂੰ ਲੈ ਕੇ ਪੰਜਾਬ ਦੇ ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚ ਸਾਰੀਆਂ ਟੀਮਾਂ ਵੱਲੋਂ ਹਸਪਤਾਲਾਂ ਦੇ ਵਿੱਚ ਜਾ ਕੇ ਜਾਇਜ਼ਾ ਵੀ ਲਿਆ ਜਾ ਰਿਹਾ ਕਿ ਕਿੰਨੀ ਆਕਸੀਜਨ ਅਤੇ ਵੈਕਸੀਨ ਦੀ ਲੋੜ ਹੈ ਅਤੇ ਕਿੰਨੀ ਸਪਲਾਈ ਆ ਰਹੀ ਹੈ। ਇਸ ਨੂੰ ਲੈ ਕੇ ਰੂਪਨਗਰ ਤੋਂ ਸਾਡੇ ਪੱਤਰਕਾਰ ਸਚਨ ਸਿੰਘ ਸੈਣੀ ਵੱਲੋਂ ਸਿਵਲ ਹਸਪਤਾਲ ਰੂਪਨਗਰ ਦਾ ਜਾਇਜ਼ਾ ਲਿਆ ਗਿਆ। ਤੁਸੀਂ ਵੀ ਦੇਖੋ ਰੂਪਨਗਰ ਤੋਂ ਸਚਨ ਸਿੰਘ ਸੈਣੀ ਦੀ ਜ਼ੀਰੋ ਲਾਈਨ ਟੀਵੀ ਦੇ ਲਈ ਰਿਪੋਰਟ। ਸਾਹਿਬ ਜ਼ਿਲ੍ਹਾ ਰੋਪੜ ਦੇ ਵਿੱਚ ਹੁਣ ਤੱਕ ਜਿਹੜੀ ਵੈਕਸੀਨ ਆ ਕੋਵਿਡ ਦੀ ਕਿੰਨੇ ਕੁ ਪੇਸ਼ੈਂਟ ਨੂੰ ਲੱਗ ਚੁੱਕੀ ਹੈ ਫਸਟ ਸੈਕਿੰਡ ਡੋਜ਼ ਜੀ? ਹਾਂ, ਡਿਸਟ੍ਰਿਕਟ ਰੋਪੜ ਦੇ ਵਿੱਚ ਤਕਰੀਬਨ ਜਿਹੜੀ ਕੋਵਿਡ ਦੀ ਫਸਟ ਵੈਕਸੀਨ ਹੈ ਉਹ 46,002 ਬੰਦਿਆਂ ਨੂੰ ਲੱਗੀ ਹੈ ਅਤੇ ਸੈਕਿੰਡ ਡੋਜ਼ 6,281 ਜਿਹੜੇ ਹੈਗੇ ਬੈਨੀਫਿਸ਼ਰੀ ਨੂੰ ਦਿੱਤੀ ਜਾ ਚੁੱਕੀ ਹੈ ਅਤੇ ਇਹ ਟੋਟਲ ਹੈ। ਇਸੇ ਤਰ੍ਹਾਂ ਉਹਦੇ ਵਿੱਚ ਜੇ ਅਸੀਂ ਅੱਗੇ ਸਪਰੈਡ ਕਰੀਏ ਤਾਂ 45 ਸਾਲ ਤੋਂ ਵੱਧ ਵਾਲਿਆਂ ਨੂੰ 18,672 ਫਸਟ ਡੋਜ਼, ਸੈਕਿੰਡ ਡੋਜ਼ 861। ਇੱਦਾਂ ਹੀ ਹੈਲਥ ਕੇਅਰ ਵਰਕਰਸ ਜਿਹੜੇ ਹੈਗੇ ਆ ਉਹਨਾਂ ਨੂੰ 3,305 ਜਿਹੜੀ ਫਸਟ ਡੋਜ਼, 1,790 ਜਿਹੜੀ ਹੈ ਸੈਕਿੰਡ ਡੋਜ਼। ਇਸੇ ਤਰ੍ਹਾਂ ਫਰੰਟਲਾਈਨ ਵਰਕਰਸ ਨੂੰ 6,526 ਫਸਟ ਅਤੇ ਸੈਕਿੰਡ ਡੋਜ਼ 1,575 ਬੰਦਿਆਂ ਨੂੰ ਲੱਗ ਚੁੱਕੀ ਹੈ। ਰੂਟੀਨ ਦੇ ਵਿੱਚ ਐਵਰੇਜ ਦੇਖੀਏ ਕਿੰਨੇ ਕੁ ਬੰਦਿਆਂ ਨੂੰ ਜਿਹੜੀ ਵੈਕਸੀਨ ਲਗਾਈ ਜਾ ਰਹੀ ਹੈ? ਤਕਰੀਬਨ ਅਸੀਂ 1,500 to 2,000 ਦੇ ਵਿੱਚ ਵਿੱਚ ਹਰ ਰੋਜ਼ ਬੈਨੀਫਿਸ਼ੀਅਰੀ ਨੂੰ ਵੈਕਸੀਨ ਦਿੱਤੀ ਜਾ ਰਹੀ ਹੈ। ਅਵੇਲੇਬਿਲਟੀ ਕੀ ਹੈ ਜੀ ਜਿਹੜੀ ਹੁਣ ਮੈਡੀਸਨ ਦੀ? ਇਹ ਸਾਡੇ ਕੋਲ ਤਕਰੀਬਨ 2 ਦਿਨਾਂ ਦੀ ਵੈਕਸੀਨ ਜਿਹੜੀ ਹੈਗੀ ਹੈ ਅਵੇਲੇਬਲ ਹੈ ਅਤੇ ਹੁਣ ਸਾਨੂੰ ਲਗਾਤਾਰ ਵੈਕਸੀਨ ਮਿਲ ਰਹੀ ਹੈ। 2 ਦਿਨ ਦੀ ਲਗਾਤਾਰ ਅਤੇ ਪਿੱਛੋਂ ਆ ਰਹੀ ਸਪਲਾਈ? ਹਾਂ, ਹੁਣ ਸਪਲਾਈ ਆ ਰਹੀ ਹੈ ਅਤੇ 2 ਦਿਨ ਦੀ ਮੌਜੂਦਾ ਹੈਗੀ ਹੈ। ਹਾਂਜੀ ਠੀਕ ਹੈ। ਸਰ ਆਕਸੀਜਨ ਨੂੰ ਲੈ ਕੇ ਜਿਹੜਾ ਹੈਗਾ ਕੀ ਸਟੇਟਸ ਹੈਗਾ ਜ਼ਿਲ੍ਹਾ ਰੋਪੜ ਦੇ ਵਿੱਚ, ਕਿੰਨੀ ਕੁ ਚਾਹੀਦੀ ਹੈ ਅਤੇ ਕੀ ਸਪਲਾਈ ਆ ਰਹੀ ਹੈ ਜੀ? ਸਾਡੇ ਜ਼ਿਲ੍ਹਾ ਰੋਪੜ ਦੇ ਵਿੱਚ ਆਕਸੀਜਨ ਦੀ ਜਿਹੜੀ ਸਪਲਾਈ ਦੀ ਕੋਈ ਪ੍ਰੋਬਲਮ ਨਹੀਂ ਹੈ ਅਤੇ ਜਿੰਨੀ ਸਾਨੂੰ ਲੋੜ ਹੈ ਉਸ ਮੁਤਾਬਕ ਸਾਨੂੰ ਮਿਲ ਰਹੀ ਹੈ। ਤਕਰੀਬਨ ਸਾਡੀ ਔਨ ਐਂਡ ਐਵਰੇਜ ਜਿਹੜੀ ਡਿਮਾਂਡ ਹੈ 1.1 ਮੀਟ੍ਰਿਕ ਟਨ ਹੈ ਅਤੇ ਸਾਡੇ ਕੋਲ 1.5 ਮੀਟ੍ਰਿਕ ਟਨ ਜਿਹੜੀ ਹੈਗੀ ਆ ਅਵੇਲੇਬਲ ਹੈ ਅਤੇ ਲੋੜ ਮੁਤਾਬਕ ਸਾਡੇ ਕੋਲ ਸਫੀਸ਼ੀਐਂਟ ਆਕਸੀਜਨ ਹਜੇ ਹੈ। ਅਤੇ ਜਿਹੜੀ ਵਾਧੂ ਆ ਜਾਂ ਦੂਸਰੇ ਜ਼ਿਲ੍ਹੇ ਨੂੰ ਵੀ ਜਿਹੜੀ ਸਪਲਾਈ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਜਿਹੜਾ ਕੋਈ ਡਿਮਾਂਡ ਆਉਂਦੀ ਹੈ ਤਾਂ ਜਿਸ ਤਰ੍ਹਾਂ ਆਪਣੇ ਕੋਲ ਵਾਧੂ? ਨਹੀਂ, ਇਹ ਐਕਚੁਅਲੀ 1 ਮੀਟ੍ਰਿਕ ਟਨ ਹੈ ਅਤੇ ਉਹਦੇ ਅਗੇਂਸਟ ਸਾਡੇ ਕੋਲ 1.5 ਮੀਟ੍ਰਿਕ ਟਨ ਹੈ। ਸਮਟਾਈਮਸ ਜਦੋਂ ਜੇ ਮਰੀਜ਼ ਵੈਂਟੀਲੇਟਰ ਵਗੈਰਾ ਦੇ ਵਿੱਚ ਜਿਹੜੇ ਹੈਗੇ ਆ ਪ੍ਰਾਈਵੇਟ ਨੋਨ ਕੋਵਿਡ ਜਾਂ ਕੋਈ ਹੋਰ ਹੈਗੇ ਪੇਸ਼ੈਂਟ, ਉਹਨਾਂ ਨੂੰ ਵਰਤਣ ਦੀ ਲੋੜ ਪੈ ਜਾਂਦੀ ਹੈ ਜਾਂ ਪੇਸ਼ੈਂਟ ਦਾ ਲੋਡ ਜੇ ਵੱਧ ਜਾਵੇ ਤਾਂ ਇਹ ਸਾਡੀ ਡਿਮਾਂਡ ਵੱਧ ਸਕਦੀ ਹੈ। ਇਸ ਕਰਕੇ ਇਹ ਆਪਣੇ ਜ਼ਿਲ੍ਹੇ 'ਚ ਯੂਜ਼ ਹੋ ਰਹੀ ਹੈ। ਰੋਪੜ ਜ਼ਿਲ੍ਹੇ 'ਚ ਕੋਈ ਦਿੱਕਤ ਨਹੀਂ ਆਕਸੀਜਨ ਦੀ? ਹਜੇ ਤੱਕ ਸਾਡੇ ਕੋਲ ਕੋਈ ਇੱਦਾਂ ਦੀ ਪ੍ਰੋਬਲਮ ਨਹੀਂ ਆਈ। ਅਤੇ ਸਪਲਾਈ ਜਿਹੜੀ ਪਿੱਛੋਂ ਕਿੱਥੇ ਕਿੱਥੋਂ ਆ ਰਹੀ ਜੀ, ਕਿੰਨੀ? ਸਾਨੂੰ ਇਹ ਜਿਹੜੀ ਸਪਲਾਈ ਹੈ ਸਾਡੇ ਕੋਲ ਆਪਣਾ ਪਲਾਂਟ ਤਾਂ ਨਹੀਂ ਹੈ ਇੱਥੇ, ਅਤੇ ਅਸੀਂ ਦੂਜੇ ਜ਼ਿਲ੍ਹਿਆਂ ਦੇ ਉੱਤੇ ਡਿਪੈਂਡੈਂਟ ਹੈਗੇ ਹਾਂ। ਫਤਿਹਗੜ੍ਹ ਸਾਹਿਬ ਤੋਂ ਆ ਰਹੀ ਹੈ, ਬੱਦੀ ਤੋਂ ਆ ਰਹੀ ਹੈ ਅਤੇ ਪਰ ਸਫੀਸ਼ੀਐਂਟ ਆਕਸੀਜਨ ਦੇ ਸਿਲੰਡਰ ਫਿਲ ਕਰਕੇ ਮਿਲ ਰਹੇ ਨੇ। ਸਰ ਰੇਟ ਜਿਹੜਾ ਹੈਗਾ ਨੋਰਮਲ ਚੱਲ ਰਿਹਾ, ਕੋਈ ਇੱਦਾਂ ਤਾਂ ਨਹੀਂ ਕੋਈ ਜਿਹੜਾ ਬਲੈਕ? ਹਾਂ ਨਹੀਂ, ਐਕਚੁਲੀ ਸਾਡਾ ਪੁਰਾਣੇ ਰੇਟ ਕੰਟਰੈਕਟ ਚੱਲ ਰਹੇ ਨੇ, ਉਹਨਾਂ ਦੇ ਬੇਸ ਦੇ ਉੱਤੇ ਹੀ ਜੋ ਹੈ ਸਾਨੂੰ ਸਪਲਾਈ ਮਿਲ ਰਹੀ ਹੈ।